बिस्मिल्लाह रहमान रहीम, अस्सलाम वालेकुम। मैं सदागर सैन, उम्मीद करा तुम सारे ठीक ठाक होवोगे। तो अज का ब्लॉग करने शुरू, जिस तरह कि तैनू पता है कि असी कल का रंग लैके आए हैं, तो रंग वाले भी लगे ने, तो वह भी मैं तुम दिखाना थोड़ी देर तक। मैं ना एक बार फिलहाल तकरीबन 12 का टाइम हो चला है, तो मैं ना वो कह रहे हैं भी सानू ना कोई खाना छाना, मैं सुता ना सुबह आए ने आण के आप ही लग गए ने काम से, तो वह ना हूँ ना पैगाम भेजे भी खाने का कोई इंतजाम किया कि नहीं। मैं यार मैं ना खाने का घर तो इंतजाम को नहीं किया, तो मैं होटल तो तैनू जाके ना अद्धे घंटे ही लैके लिया के दे देना वो। तो हूँ भाई जी, सब तो पहले तो जरा ना जरा बूट पा लवा, बूट पा के तो फिर जाना वा असद कार उन्होंने को लेना मोटरसाइकिल, फिर उस तो बाद जाना वा शहर, शहरों जाके उन्होंने खाना छाना लिया के दे के फिर तुम्हें कलर दिखाना वा। तो ना तुम मैंने दसना है भी कलर कैसा हो रहा, सही हो रहा कि नहीं हो रहा। अगर ना सही पसंद मतलब जबरदस्त हों तो दस्यो, आप मतलब कलर चेंज करवा लेंगे। तो भाई जी हूँ मैं तुम्हें माड़ा नज़र मरवाना वा रंग की, जो जो कुछ कर रहे हैं सुबह से मैं तो गया कोई नहीं, तो हूँ मैं तुम्हें दिखा के तो माड़ा फिर जाना शहर जाको खाना छाने जो लैके आने। वेखो जी लगे ने मुंडे तारक सैन। हां जी भाई, ए बस एवें ती रहनी छत नहीं भाई, अजे बड़ा कुछ ते होना है ऐसा, थोड़ा पैड है ते होना, कंधा ते होना, ऐसा बड़ा काम है भाई। चलो मैं अंदर वाला कुछ होया को नहीं, की हिसाब ता होवे क्या को अंदर वाला कुछ होया उधर। चलो ठीक है मैं भेज दा, ओहो जे तैयार मुकम्मल नहीं होया। नहीं मुकम्मल है नहीं रहा भाई। ठीक है ते भाई जी हुण इस तरह करने भी अंदर वेखने, अंदर थोड़ी थोड़ी दीवारा ना लिशकनियां मिशकनियां नजर आ रही ने। चेक करो जरा माहौल बन रहा, ठीक हो गया मेरे हिसाब नहीं यार शान भाई। यार आ खड्डे खुडे तो पूरे ही नहीं ये भाई, पूरा तो ना मैं कल भी पूछा था दाग जो नजर नहीं आने, उमे तो उमे दाग नजर आने नहीं यार। मतलब रोटी अद्धे घंटे चाहिए बस। इस तरह भी छत मैं देख के आया अंदर काफी बेहतर, मैं वीडियो बनाना चेता भूल के वापसी आके तुम छत भी दिखाने। नाले कहते हैं ताज़ा ताज़ा मारिया है थोड़ा जहा, पहले सिंगल कोट जरा ना थोड़ा सुक लवे, सुकन तो बाद फिर जरा ना तुम वीडियो बनाया तुम्हें मजा आएगा देखने का, मतलब जबरदस्त आएगा। तो हूँ जरा ना चलने जाके शहर उन्होंने खाना छाना लैके आने। तो समान समूह वाह खरीदना तो मैं क्या मैं अपने पुत्र ना लिया गया, मेरा पुत्र फर के लै देगा सारिया सेवा कर लेगा। चलो फिर मोर शरफ का पैकेट एक फर ला, चाचू ने कहा कि शरफ का पैकेट दे दे। अस्सलाम वालेकुम जी। वालेकुम अस्सलाम वरहमतुल्लाह वबरकातुहू। को नो सट लवाई अज सट लवाई पुत्र ने मंजी ने नहा डिग्या कर क्या चाचू ने, चाचू ने एक शरफ का पैकेट दे दे। जलेबियां मंगाईयां देख के की कर देने की करनियां ना जलेबियां सैन। बेटा वो समान चुके घर ला जा, मैं असद नूं देख के आना। चल बीबी तुम घर, तो इधर चेक करो आम दे काम। हेलो सर, तुहाडियां जलेबियां आ गईयां, फड़ो फिर। ठीक हो गया तो भाई जी खाना शाना दे के उन्होंने, तो मैं फिर शहर चला गया, शहरों कुछ चीज़ा लैके आनियाँ सर, इस वास्ते फिर ब्लॉग तो नहीं बनया। तो हूँ जाके देखने उत्ते की हिसाब किताब उन्होंने की किया छत का, तो की बनाया है छत वाला काम सैट हों जाता इंशाला। शक पा भी कमरे ने भी डेंटिंग पेंटिंग की मैं जाके वेखना। तो भाई जी देखो खड्डे छड्डे पूरे हो गए ने, जो मतलब सराख सरूख डब्बे छब्बे आए ना आ वाइट जरा ना आच ये सारे मतलब प्लास्टिक पैरस ला के डब्बे ओके किया है। तो आ जी दीवार है ना आ कहते ने जी बिल्कुल ओके हो गई सारी जी सारी, तो छत रह गई छत, बाकी सारा कुछ हो गया, सिर्फ जो टीयर ने ना इन्हों गाडर टीयर तो गाडर रंग करना ही रह गया। तो आ वाली दीवार रही थी ब्लू वाली जी, ठीक है। तो भाई जी इस तरह किया
ਆਹ ਵਾਲੀ ਦੀਵਾਰ ਵੀ ਔਖੀ ਹੋ ਗਈ। ਉਹ ਯਾਰ ਦਰਵਾਜ਼ਾ ਨਹੀਂ ਸਹੀ, ਦਰਵਾਜ਼ਾ ਬਦਲਣਾ ਪੈਣਾ। ਤੇ ਤੁਸੀਂ ਮੈਨੂੰ ਦੱਸਿਆ ਨਹੀਂ ਦਰਵਾਜ਼ਾ ਨਹੀਂ ਸਹੀ ਲੱਗਦਾ ਪਿਆ ਵਿੱਚ। ਚਲੋ ਕੋਈ ਮਸਲਾ ਨਹੀਂ, ਬਦਲ ਲੈਂਦੇ ਹੁਣ ਆਪਾਂ। ਆਹ ਦੀਵਾਰ ਵੀ ਬਿਲਕੁਲ ਡਬਲ ਕੋਟ ਨੂੰ ਹੋ ਗਿਆ, ਔਖੀ ਹੋ ਗਈ ਹੈ, ਖੁਸ਼ਕ ਹੋਣ ਵਾਲੀ ਹੈ, ਜੇ ਖੁਸ਼ਕ ਨਹੀਂ ਹੋਈ। ਆਹ ਦੇਖੋ ਬਿਲਕੁਲ ਜੇ ਨਾ ਗਿੱਲੀ ਹੈ। ਤੇ ਭਾਈ ਜੀ ਮੇਰੀ ਪਸੰਦ ਤੇ ਆਹ ਹੈ, ਆਹ ਵਾਲੀ ਦੀਵਾਰ ਇਸ ਕਲਰ ਦੀ ਕੀਤੀ ਹੈ ਜਿਹੜਾ ਨਜ਼ਰ ਆ ਰਿਹਾ। ਆਹ ਤੇ ਪਲਾਸਟਿਕ ਪੈਰਸ ਲੱਗਾ ਹੈ ਨਾ, ਇਹ ਨਹੀਂ ਹੋਈ ਪਰਲੀ ਸਾਈਡ ਤੋਂ, ਉਹ ਵਾਲੀ ਪਿੰਕ ਦੀ ਹੈ। ਤੇ ਆਹ ਵਾਲੀ ਜਿਹੜੀ ਹੈ ਪਤਾ ਨਹੀਂ ਸੀ ਗ੍ਰੀਨ ਕੇ ਕਿਹੜਾ ਕਲਰ ਹੁੰਦਾ ਹੈ ਉਹ ਹੈ। ਤੇ ਸੁਬਾਹ ਸੁਬਾਹ ਉੱਠ ਕੇ ਨਾ ਮੈਂ ਮੂੰਹ ਹੱਥ ਧੋਣ ਲੱਗਾ ਵਾਂ ਤੇ ਮੈਂ ਦੇਖਿਆ ਤੇ ਜਿਹੜਾ ਨਾ ਪਾਣੀ ਨਹੀਂ ਆ ਰਿਹਾ, ਤੇ ਮੈਂ ਕਿਹਾ ਪੰਪ ਚਲਾਇਆ ਫਿਰ ਵੀ ਨਹੀਂ ਪਾਣੀ ਆ ਰਿਹਾ। 5 ਮਿੰਟ ਹੋ ਗਏ ਪੰਪ ਚੱਲਦੇ, ਹੁਣ ਪੰਪ ਦੇ ਕੋਲ ਆਣ ਕੇ ਦੇਖਿਆ ਤੇ ਆਹ ਦੇਖੋ ਉਹ ਪੈਪ ਟੁੱਟਾ ਪਿਆ, ਪੰਪ ਚਲਾਉਣੇ ਪਾਣੀ ਪਿੱਛਾ ਰੁੜ ਜਾਂਦਾ ਸਾਰਾ। ਤੇ ਮਸ਼ਾਲਾ ਸਾਗ ਸਾਡਾ ਬਹੁਤ ਵੱਡਾ ਵੱਡਾ ਹੋ ਗਿਆ, ਲਾਉਂਦੇ ਹਾਂ ਕਿਸੇ ਦਿਨ ਹੁਣ ਜਗਾੜੇ ਦਾ ਵੀ ਹਿਸਾਬ ਕਿਤਾਬ। ਤੇ ਭਾਈ ਜੀ ਘਰ ਦੀ ਬੈਕ ਸਾਈਡ ਤੇ ਅਸੀਂ ਪੰਪ ਲਾਇਆ ਨਾ, ਇੱਧਰ ਪਾਣੀ ਜਿਹੜਾ ਕੌੜਾ ਹੈ ਤੇ ਉੱਧਰ ਪਾਣੀ ਮਿੱਠਾ ਹੈ, ਤੇ ਉਹ ਕੋਈ ਕੁੱਤੇ ਪਏ ਨੇ ਜਾਂ ਪਤਾ ਨਹੀਂ ਵੱਲਾ ਲਮ ਕੀ ਹੋਇਆ ਕੀ ਨਹੀਂ, ਉਹ ਪੈਪ ਧਰੂ ਕੇ ਤੋੜ ਗਏ ਨੇ। ਜਿਹੜਾ ਸ਼ਹਿਰੋਂ ਜਾ ਕੇ ਪੈਪ ਲੈ ਕੇ ਆਉਂਦੇ ਹਾਂ ਤੇ ਉਹਨੂੰ ਜੋੜ ਜੂੜ ਲਾਉਂਦੇ ਹਾਂ ਫਿਰ। ਤੇ ਭਾਈ ਜੀ ਪੈਪ ਸ਼ਾਪ ਵਾਸਤੇ ਸ਼ਹਿਰ ਤਾਂ ਜਾਣਾ ਹੀ ਪੈਣਾ, ਤੇ ਮੈਂ ਹੁਣ ਹਿਸਾਬ ਲਾਇਆ, ਮੈਂ ਕਿਹਾ ਮਿਸਤਰੀਆਂ ਨੂੰ ਪੁੱਛ ਲਈ ਵੀ ਉਹਨਾਂ ਨੇ ਕੋਈ ਸ਼ਾਇਦ ਨਹੀਂ ਮੰਗਾਣੀ, ਜੇ ਉਹਨਾਂ ਕੋਈ ਸ਼ਾਇਦ ਮੰਗਾਣੀ ਹੋਈ ਤਾਂ ਉਹ ਵੀ ਲੈ ਆਉਂਦੇ ਫਿਰ, ਇਹਨਾਂ ਬਾਅਦ ਚੜ੍ਹਨਾ ਜਾ ਕੇ ਸਪੈਸ਼ਲ ਲੈ ਕੇ ਆ ਕੇ ਡਾਲਾ ਫੈਨ। ਮੁੰਡਾ ਕੀ ਹਾਲ ਚਾਲ ਹੈ ਤੁਹਾਡਾ? ਅਸਲਾਮੁਅਲੈਕਮ। ਕੀ ਹਾਲ ਚਾਲ ਤੁਹਾਡਾ? ਅੱਲਾ ਦਾ ਸ਼ੁਕਰ ਹੈ। ਤਾਂ ਕੋਈ ਸ਼ਾਇਦ ਨਹੀਂ ਡਰ ਵਾਲੇ ਮੰਗਾਉਣੀ, ਮੈਂ ਚੱਲਾ ਹਾਂ ਸ਼ਹਿਰ ਤੇ, ਮੈਂ ਕਿਹਾ ਵੀ ਲੈ ਆਵਾਂ ਜਿਹੜੀ ਸ਼ਾਇਦ ਲਿਆਉਣੀ। ਕਿਹੜੀ ਕਿਹੜੀ? ਅੱਛਾ ਪਲਾਸਟਿਕ ਵਾਇਰਸ। ਪਲਾਸਟਿਕ ਵਾਇਰਸ ਮੁੱਕ ਵੀ ਗਿਆ? ਚਲੋ ਠੀਕ ਹੈ, ਮੈਂ ਲੈ ਆਉਂਦਾ 10 ਕਿਲੋ ਲੈ ਆਵਾਂ। ਠੀਕ ਹੋ ਗਿਆ, ਠੀਕ ਹੋ ਗਿਆ, ਫੋਮ ਆਂਡਾ ਪਲਸਤਰ ਤੇ ਮਾਰੀਦਾ, ਠੀਕ ਹੋ ਗਿਆ ਸਰ। ਤੇ ਹੁਣ ਮੈਂ ਆ ਗਿਆ ਅਸਦੁਰਾਂ ਦੇ ਘਰ, ਅਸਦੁਰਾਂ ਕੋਲ ਲੈਣੀ ਆ ਮੋਟਰਸਾਈਕਲ ਤੇ ਫਿਰ ਚੱਲਣਾ ਸ਼ਹਿਰ। ਅਸਦੁਰਾਂ ਨੇ ਜਿਹੜਾ 5 ਦਾ ਕੰਮ ਸ਼ਾਮ ਕਰਾਇਆ ਤੇ ਜਿਹੜਾ ਚੈੱਕ ਕਰਕੇ ਆਉਂਦੇ ਆ ਵੀ ਕੀ ਹਿਸਾਬ ਕਿਤਾਬ ਹੈ, ਚਸਮਦੀ ਕਿ ਨਹੀਂ ਜਰਾ। ਮੈਂ ਭਾਈ ਜੀ ਕਿਤੇ ਵੀ ਜਾਣ ਲੱਗਾ ਨਾ ਤੇ ਆਹ ਜਵਾਨ ਮੇਰੇ ਨਾਲ ਹੀ ਅੱਗੇ ਚੜ੍ਹ ਕੇ ਮਿੰਟ ਮਾਰ ਕੇ ਬਹਿ ਜਾਂਦਾ, ਹਾਂ ਹੁਣ ਕਿੱਧਰ ਚੱਲ। ਸ਼ਹਿਰ ਮੈਂ ਪਹੁੰਚ ਗਿਆ, ਹੁਣ ਲੈਣੇ ਇੱਥੇ 2-4 ਚੀਜ਼ਾਂ ਜਿਹੜੀਆਂ ਲੈਣੀਆਂ ਨੇ, ਫਿਰ ਚੱਲਦੇ ਹਾਂ। ਪਲਾਸਟਿਕ ਪੈਰਸ ਤੇ ਮਿੱਟੀ ਦਾ ਤੇਲ ਅਸੀਂ ਲੈ ਲਿਆ ਤੇ ਹੁਣ ਜਿਹੜੀਆਂ ਚੀਜ਼ਾਂ ਐਕਟ ਹੋ ਰਹੀਆਂ ਸਬਜ਼ੀ ਵਗੈਰਾ ਲੈਣੀਆਂ ਤੇ ਚੱਲਦੇ ਕੰਮ। ਤੇ ਭਾਈ ਜੀ ਮਿਸਤਰੀਆਂ ਦਾ ਫੋਨ ਆਇਆ ਵੀ ਸਾਡੇ ਵਾਸਤੇ ਸਬਜ਼ੀ ਨਾ ਲੈ ਕੇ ਆਈ, ਗੋਸ਼ਤ ਲੈ ਕੇ ਆਈ, ਤੇ ਹੁਣ ਗੋਸ਼ਤ ਲੈ ਲਿਆ ਤੇ ਹੁਣ ਚੱਲਦੇ ਹਾਂ ਫਿਰ ਘਰ। ਤੇ ਭਾਈ ਜੀ ਮੈਨੂੰ ਸ਼ੱਕ ਪੈਂਦਾ ਵੀ ਅੱਲਾ ਤਾਲਾ ਸਾਡੀ ਨਾ ਸੁਣਨ ਲੱਗਾ, ਸਾਡੀ ਬਣਨ ਲੱਗੀ ਆ। ਆਹ ਦੇਖੋ ਅੱਜ ਨਾ ਸਾਈਡ ਤੇ ਆਏ ਨੇ ਕਾਸ਼ਰਾ ਮਾਰ ਕੇ ਦੇ ਰਹੇ ਆ, ਤੇ ਉਹ ਪਿੱਛੇ ਮੈਂ ਛੱਡ ਗਿਆ ਟਰੱਕ ਤੋਂ ਬੱਜਰ ਵੀ ਲੈਣ ਡਿਆ, ਮਤਲਬ ਹੁਣ ਮੈਨੂੰ ਸ਼ੱਕ ਪੈਂਦਾ ਵੀ ਉਹਨਾਂ ਨੇ ਕਰੀਬ ਥੋੜ੍ਹੇ ਚਿਰ ਦੇ ਵਿੱਚ ਕੋਈ 10-15 ਮਹੀਨੇ ਦੇ ਵਿੱਚ ਵਿੱਚ ਸੈੱਟ ਕਰ ਦੇਣਗੇ। ਤੇ ਭਾਈ ਜੀ ਪਲਾਸਟਿਕ ਬਾਰਸ ਮੈਂ ਲੈ ਆਇਆ ਤੇ ਜਵਾਨ ਗੁੱਸੇ ਹੁੰਦੇ ਉਹਨਾਂ ਨੇ ਵੀ ਸਿਰਾਂ ਦਾ ਵੇਖਣੇ ਜਾ ਕੇ ਕੀ ਆਉਂਦਾ, ਲੀਟ ਬਹੁਤ ਹੋ ਗਈ ਮੈਨੂੰ ਲਿਆਉਂਦੇ ਆ। ਤੇ ਆਲਰੇਡੀ ਮੈਂ ਟੋਕਰੀ ਲੈ ਕੇ ਆਇਆ ਸੀ, ਮੈਂ ਕਿਹਾ ਆਹ ਸਾਬਣ ਵਗੈਰਾ ਜਾਂ ਸਾਰਾ ਕੁਛ ਨਹੀਂ ਸਹੀ ਰਹਿੰਦਾ, ਤੇ ਇਸ ਵਾਸਤੇ ਉਹਨੂੰ ਕਰਕੇ ਨਾ ਇੱਥੇ ਕਰਕੇ ਲਾਉਂਦੇ ਹਾਂ, ਬੁਰਸ਼ ਸਾਬਣ ਹਰ ਚੀਜ਼ ਇਹਦੇ ਵਿੱਚ ਰੱਖੀ ਜਾ ਸਕਦੀ। ਤੇ ਗੱਡੀਆਂ ਅਸੀਂ ਲਾ ਲਈਆਂ ਨੇ, ਪੇਚਾਂ ਦੀ ਡੱਬੀ ਅਗਲੀ ਮੁੱਕ ਗਈ ਸੀ ਤੇ ਮੈਂ ਕਿਹਾ ਡੱਬੀ ਨਵੀਂ ਲੈ ਆਈਏ, ਸਮਾਨ ਹੀ ਬਣਾਉਣ ਲੱਗਾ ਤੇ ਹੋਰਾਂ ਚੀਜ਼ਾਂ ਲੱਗਦੀਆਂ ਨੇ। ਤਜਰਬਾ ਫੇਲ ਹੋ ਗਿਆ ਪਰ ਨਹੀਂ ਤਜਰਬਾ ਕਾਮਯਾਬ ਹੈ। ਆਹ ਸ਼ੈਂਪੂ ਵੀ ਮੁੱਕ ਗਿਆ, ਮੈਂ ਤਾਂ ਸਭ ਤੋਂ ਜ਼ਰੂਰੀ ਆਪਣੇ ਬੁਰਸ਼ ਲਈ ਸਾਰਾ ਕੁਛ ਆਉਂਦਾ। ਹੁਣ ਇਸ ਤਰ੍ਹਾਂ ਕਰਨਾ ਵੀ ਇੱਥੇ ਸਰਾਂ ਮਾਰਨਾ ਤੇ ਰੋਸ਼ਨਦਾਨ ਸਰਾਂ ਕਰਨਾ ਬੈਠਕ ਵਾਲੇ ਵਾਸ਼ਰੂਮ ਦੇ ਵਿੱਚ ਨਾ ਰੋਸ਼ਨਦਾਨ ਕੋਈ ਨਹੀਂ, ਤੇ ਕਰਨੇ ਸ਼ੁਰੂ ਬਿਸਮਿਲ੍ਲਾਹ।
ਰੋਸ਼ਨ ਸਾਨੂੰ ਸਾਡਾ ਹੋ ਗਿਆ ਪੂਰਾ ਹੁਣ ਇਸ ਤਰ੍ਹਾਂ ਕਰ ਰਹੇ ਇਹਨੂੰ ਉੱਤੋਂ ਲਿਆਉਂਦੇ ਹਾਂ ਪਲਾਸਟਿਕ ਭਰ ਥੋੜ੍ਹੀ ਟਰਾਈ ਥੋੜ੍ਹੀ ਲਾ ਕੇ ਆ ਜਿਹੜੇ ਦਰਜਿਆਂ ਦੀਆਂ ਬੰਦ ਕਰਨੇ ਫਿਰ ਉੱਤੇ ਰੋਸ਼ਨ ਦਾ ਲਾਉਂਦੇ ਹਾਂ ਸੋਹਣਾ ਲੱਗੇਗਾ ਜਸ ਭਾਈ ਜੀ ਇੱਕ ਦੀਵਾਰ ਨੂੰ ਆਹ ਕਲਰ ਕੀਤਾ ਇੱਕ ਨੂੰ ਆਹ ਵਾਲਾ ਕੀਤਾ ਅਤੇ ਇੱਕ ਨੂੰ ਆਹ ਵਾਲਾ ਕੀਤਾ ਅਤੇ ਤੁਸੀਂ ਕਮੈਂਟ ਕਰਕੇ ਦੱਸਣਾ ਛੱਤ ਦੇ ਟੀਅਰ ਕਟਰ ਜਿਹੜੇ ਨੇ ਉਹ ਆ ਦੇਖੋ ਕੈਸੇ ਨੇ ਅਤੇ ਇਹ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਵੀ ਕਲਰ ਕਿੰਨਾ ਕੁ ਜ਼ਬਰਦਸਤ ਹੋਇਆ ਮੇਰੇ ਖਿਆਲ ਨਾਲ ਮੇਰੇ ਹਿਸਾਬ ਨਾਲ ਤਾਂ ਬਹੁਤ ਪਿਆਰਾ ਲੱਗ ਰਿਹਾ ਮੈਨੂੰ ਮੈਂ ਕਹਿੰਦਾ ਕਿ ਇਹਨਾਂ ਤੋਂ ਨੈਕਸਟ ਜੋ ਵੀਡੀਓ ਬਣਾਵਾਂ ਕਰਾਂਗਾ ਫੁੱਲ ਮਜ਼ੇ ਆਉਣ ਕਰਨਗੇ ਇਨਸ਼ਾਅੱਲਾ ਇੱਥੇ ਅਤੇ ਇਹ ਸੀ ਮੇਰਾ ਅੱਜ ਦਾ ਵਲੌਗ ਉਮੀਦ ਕਰਨਾ ਤੁਹਾਨੂੰ ਚੰਗਾ ਲੱਗਾ ਹੋਇਆ ਤਾਂ ਲਾਈਕ ਕਰਿਓ ਸ਼ੇਅਰ ਕਰਿਓ ਆਪਣੇ ਦੋਸਤ ਅਹਿਬਾਬ ਨਾਲ ਨਾਲੇ ਮੇਰੇ ਕ੍ਰੇਜ਼ੀ ਚੈਟ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੁਣ ਮਿਲਾਂਗੇ ਅਗਲੀ ਵੀਡੀਓ 'ਚ ਅੱਲਾ ਹਾਫਿਜ਼।